वाणी गुरु, गुरु है वाणी, विच वाणी अमृत सारे, गुरवाणी गुरु दी गोद विच जुड़ बैठे गुरु रूप गुरु खालसा जीओ। सतगुरु दी बुलाई हुई फतेह सांझी करिए। वाहिगुरु जी का खालसा, वाहिगुरु जी की फतेह। तां तां सतगुरु श्री गुरु ग्रंथ साहिब जी दी हजूरी विच जुड़ बैठी गुरु रूप गुरु संगत जी, आप उन्हां महान क्रांतिकारी योधियां दी जन्म दिहाड़े नूं मना रहे हो, जिन्होंने सानू एक बहुत वड्डी सेध दित्ती, जो 30 जनवरी 1399 नूं संसार ते आए ते 151 साल दी आयु भोग के ते मनुखता दे भला करदे संसार तों गए। जिस तरह पहला वीर जी बुलारे दस के गए ने, जो कुछ साडे नाल होया ते हो रहा ये असीं विचार करना, जिवें उस वेले जो विपर ने सारे इन्हां चीज़ां का किया सी, वे कोई जो नीवे आ ये बाणी नहीं पढ़ सकते, नाम नहीं जप सकते, घोड़ियां ते सवारी नहीं कर सकते, जिवें भगत नामदेव जी ने दस दिता कि असी नाम भी जप सकते, गुरबाणी नाल जुड़ सकते, भगत कबीर जी ने दस दिता, बाबा फरीद जी ने दस दिता, भगत रविदास जी ने दस दिता, इस सारे ही जोर नूं धन धन गुरु नानक साहिब पातशाह ने कोई बख्शिश की, जो सानू उन्हां क्रांतिकारी योधियां दी उस बाणी कार नूं गुरु ग्रंथ साहिब जी दे अंदर अंकित करके संसार दे उत्ते उन्हां दे पैगाम नूं सदा सदा ले संगतां विच रख दिंदा है। गुरु नानक साहिब दा आगमन जिथे उन्होंने जनेऊ पाउण दा इनकार कीता उत्ते रुखतां दे भले दी गल कीती, गुरु अंगद साहिब पातशाह ने मन अखाड़े लाए, साडे अंदर जो नीचता आ गई सी, हीन भावता आ गई सी, उहदे लई सानूं बलवान बनाया। गुरु अमरदास पातशाह ने संगत ते पंगत की रीत चलाई, गुरु रामदास पातशाह ने जिथे सरोवर की आराधना की, गुरु अर्जन साहिब पातशाह ने सानूं उत्ते धन धन सतगुरु श्री गुरु ग्रंथ साहिब जी दे लड़ ला दिता। अज असीं देख रहे असी गुरु साहिब की हजूरी विच जुड़ बैठे, 35 महापुरशां की हजूरी में तुसी जुड़ बैठे हो, 35 महापुरश ते सतगुरु श्री गुरु ग्रंथ साहिब की हजूरी में गुरु साहिब एक पालकी ते विराजमान ने। पर खालसा जी असी गुरु घर के अंदर बैठे भी आपने विच ईरखा ते द्वेष ले बैठे, साडे अंदर उच नीचता बड़ी है, एक दूसरे के नीवां ते उच्चा जा के गुरु ने सानू इन्हां चीजां तों तोड़ के एक अकाल के नाल जोड़िया। सानू हुक्म किया गुरु ने एक गोसी गुरु नानक जो जब तक है समाए, दूजा पाए सिमरी रहे, जो जमे ते मर जाए। अज जिहड़े जमदे ते मरदे असीं पूजा उहनां दी करदे आ। सानू हुक्म है एक बाणी एक गुर, एको शब्द विचार, एक अकाल पुरख दे पुजारी बणीए, एक गुरु दे सिधांत दे वाजीए, एक गुरु दी बाणी नाल प्रीत करिए, पर उन्हां नूं वी वास करिए जो साडी इस अनेकता नूं, साडी इस एकता नूं अनेकता दे नाल तोड़ना चाहुंदे ने। उन्हां ने अपना किसी भी तरह दुश्मन ने अपना काम करना कोई इतराज नहीं, क्योंकि उहदा खेल खेडणी है, पर सचेत के रहना वो असी होना। गुरु ग्रंथ साहिब जी दे उपदेश नूं घर घर पहुंचाउण दी गल असी करनी है। एक अगले भी पेपर के मांग का लेखा हो गया शायद सिख धर्म या गुरु नानक साहब के सिद्धांत को भगत रविदास जी के उन्होंने सिद्धांतों को खत्म कर दो दुनिया के मांग का लेखा है। गुरु पातशाह ने साड़ी जड़ उस किताब के किताब की सू भोला जोड़ दिता, जो तोड़ नहीं सकता हाँ अपने वार जरूर करता है, उन्होंने वार को असी समझना। जब पंजाब की धरती के उत्ते सतगुरु श्री गुरु ग्रंथ साहिब जी पातशाह के जे स्वरूप की बेअदबी होंगी है तो सात संगत जी उत्थे 35 महापुरश उन्हें सारे की सोच की बेअदबी को विपर करता है। जब गुरु ग्रंथ साहिब पातशाह के स्वरूप पिंड उदयपुर टोकर के कोल खूह के सिट के शराब सिर दी गई बेअदबी की गई, साड़ी कौम के कुछ जथेदार, साड़ी कौम के रहनुमा, साड़ी कौम के डेरादार कोई नहीं बोलिया। हाँ जिन्होंने की जिन्होंने करनी हो, जे उन्होंने चोले उत्ते एक खून के छिट्टा भी लग जाए तो पंजाब के अंदर पांबड़ मचा देंगे।
ਅਸੀਂ ਉਸ ਕੰਮ ਦੀ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਖਾਤਰ ਆਪਣਾ ਪਰਿਵਾਰ ਵਾਰ ਦਿੱਤਾ ਹੈ। ਸਾਹਿਬਜ਼ਾਦੇ ਮੀਆਂ ਵਿੱਚ ਖੜੇ ਹੋ ਗਏ, ਧਰਨਾ ਨਹੀਂ ਛੱਡਿਆ। ਅਸੀਂ ਉਸ ਕਰਮੀ ਧਰ ਪਾਤਸ਼ਾਹ ਦੀ ਬਖਸ਼ਿਸ਼ ਜਿਹਨੇ ਭਾਈ ਬਚਿੱਤਰ ਸਿੰਘ ਨੂੰ ਉਹ ਮਸਤ ਹਾਥੀਆਂ ਨੂੰ ਭਾਰ ਨੇ ਧੂ ਨਾਗਰੇ ਦਿੱਤੀ, ਥਾਪੜਾ ਦਿੱਤਾ, ਉਹਨਾਂ ਪਹਾੜੀ ਰਾਜਿਆਂ ਨਾਲ ਟੱਕਰ ਲੈ ਲਈ ਤੇ ਅੱਜ ਵੀ ਉਹ ਪਹਾੜੀ ਰਾਜੇ ਆਪਣੀ ਉਸ ਸੋਚ ਦੇ ਨਾਲ ਸਾਡੇ ਉੱਤੇ ਚੜੇ ਆ ਰਹੇ। ਸਾਨੂੰ ਲੋੜ ਹੈ ਗੁਰੂ ਦੇ ਗਿਆਨ ਦੀ ਨਾਗਰੀ ਨੂੰ ਆਪਣੇ ਅੰਦਰ ਵਸਾ ਕੇ ਉਸ ਵਿਪਰ ਦੇ ਹਾਥੀ ਨੂੰ ਤੋੜੀਏ, ਉਹਨਾਂ ਨੂੰ ਦੱਸ ਦੇਈਏ ਅਸੀਂ ਕਰਮੀ ਧਰ ਪਾਤਸ਼ਾਹ ਦੇ ਦਸ਼ਮੇਸ਼ ਦੇ ਪੁੱਤ ਲਾ ਰਹੇ ਹਾਂ। ਸਾਡੇ ਵਿੱਚ ਏਕਤਾ ਹੈ, ਅਸੀਂ ਜਾਤ ਪਾਤ ਨੂੰ ਸਖੰਡਨ ਕਰਦੇ ਹਾਂ, ਅਸੀਂ ਗੁਰੂ ਦੇ ਸਿਧਾਂਤ ਨੂੰ ਮੰਨਦੇ ਹਾਂ, ਅਸੀਂ ਗੁਰੂ ਦੇ ਨਾਲ ਜੁੜਦੇ ਹਾਂ। ਕਿਉਂਕਿ ਵਿਪਰ ਆਪਣੀ ਚਾਲ ਦੇ ਨਾਲ ਚੱਲਦਾ ਹੈ, ਕਦੇ ਸਾਨੂੰ ਦਿਲ ਆਖਦਾ, ਕਦੇ ਕੁਛ ਛੱਡਦਾ ਹੈ, ਪਰ ਨਹੀਂ, ਇਹ ਸਾਡੇ ਦਿਲਾਂ ਦੇ ਭੁਲੇਖੇ ਨੇ। ਗੁਰੂ ਸਾਹਿਬ ਦੇ ਕਾਲ ਦੇ ਬਾਬਾ ਜੀਵਨ ਸਿੰਘ ਜੀ ਦਾ ਜੀਵਨ ਦੇਖੋ, ਜਿਹਨਾਂ ਨੂੰ ਰੰਗ ਲੈ ਗੁਰੂ ਕੇ ਵੇਲੇ ਕਹਿ ਕੇ ਨਵਾਜਿਆ, ਕਿਉਂਕਿ ਜਾਣਦਾ ਇਹ ਦਿਲ ਤੋਂ ਲੋਕ ਜਿਹਨਾਂ ਨੂੰ ਗੁਰੂ ਨੇ ਖੰਡੇ ਬਾਟੇ ਦਾ ਅੰਮ੍ਰਿਤ ਦੇ ਕੇ ਇੱਕ ਗੁਰੂ ਦੇ ਦਰ ਲਾ ਦਿੱਤਾ, ਇਹ ਪਹਾੜ ਦਾ ਵੀ ਮੱਥਾ ਲਾ ਸਕਦਾ। ਬਾਬਾ ਜੀਵਨ ਸਿੰਘ ਦਾ ਜੀਵਨ, ਭਾਈ ਬਚਿੱਤਰ ਸਿੰਘ ਦਾ ਜੀਵਨ, ਜੇ ਮੌਜੂਦਾ ਅੱਜ ਦੇ ਹਾਲਾਤ ਦੇ ਅੰਦਰ ਦੀ ਗੱਲ ਕਰਦੇ ਹੋਏ ਕਿਸੇ ਵਿਚਾਰ ਹੋਈ ਸੀ ਕਿਸੇ ਗੁਰਸਿੱਖ ਨਾਲ, ਉਹ ਕਹਿੰਦਾ ਜੀ ਤੂੰ ਕੁਰਬਾਨੀ ਕੀ ਹੈ? ਮੈਂ ਕਿਹਾ ਵਾਹ, ਇੱਥੇ ਗੱਲ ਊਚ ਨੀਚ ਦੀ ਨਹੀਂ। ਸਿੱਖ ਉਹ ਆ ਜੋ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਕੇ ਗੁਰੂ ਦੇ ਉੱਤੇ ਨਿਸ਼ਾਨ ਹੋ ਜਾਵੇ। ਭੁੱਲ ਗਏ ਜੋ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਅੱਗਾ ਲੈ ਗਿਆ, ਦਰਬਾਰ ਸਾਹਿਬ ਤੇ ਚੜ੍ਹ ਕੇ ਉਹ ਹਾਕਮ ਆਇਆ, ਤੀਆਂ ਭੈਣਾਂ ਦੀ ਗੈਲਰੀ ਕੀਤੀ, ਸਾਡੇ ਛੋਟੇ ਛੋਟੇ ਬੱਚਿਆਂ ਨੂੰ ਜਾ ਕੇ ਸਰੋਵਰ ਵਿੱਚ ਛੱਡ ਦਿੱਤਾ। ਉਹ ਵਿਪਰ ਨੇ, ਪਰ ਉਹਦੇ ਵਿੱਚ ਗੁਰੂ ਦੇ ਦਲਾਰੇ ਵੀ ਬੈਠੇ ਸੀ। ਉਹਨਾਂ ਨੇ ਸੋਚ ਨੂੰ ਅੱਗੇ ਬੋਲਿਆ, ਉਹ ਭਾਈ ਬੇਅੰਤ ਸਿੰਘ ਗੁਰਦੁਆਰਾ ਕੌਣ ਸੀ? ਜੇ ਆਪਾਂ ਸਾਨੂੰ ਨੀਚ ਕਹਿ ਕੇ ਗਲਤ ਕਹਿ ਕੇ ਅਸੀਂ ਦੂਰ ਕਰ ਦਈਏ, ਉਹ ਭਾਈ ਬੇਅੰਤ ਸਿੰਘ ਮਲਵਾ ਉਹਦੇ ਵਿੱਚੋਂ ਪੈਦਾ ਹੋਇਆ, ਜਿਸ ਗੁਰੂ ਦੇ ਖੰਡੇ ਵਾਲੇ ਦਾ ਅੰਮ੍ਰਿਤ ਲੈ ਕੇ ਉਹ ਦਿੱਲੀ ਦੇ ਉਸ ਪਹਾੜ ਨੂੰ ਢਾ ਦਿੱਤਾ, ਜਿਹਨੇ ਦੱਸ ਦਿੱਤਾ ਗੁਰੂ ਦੀ ਗੱਲ ਵੀ ਕਰਨ ਵਾਲਿਆਂ ਨੂੰ, ਖਾਲਸੇ ਅੱਜ ਤੱਕ ਛੱਡਿਆ। ਸੋ ਖਾਲਸਾ ਜੀ, ਅਸੀਂ ਗੁਰਾਂ ਦੇ ਵਾਰਸ ਹੈ, ਸਾਡਾ ਫਰਜ਼ ਹੈ ਗੁਰੂ ਦੇ ਸਿਧਾਂਤ ਨਾਲ ਜੁੜਨਾ। ਵਿਪਰ ਨੇ ਆਪਣੀ ਚਾਲ ਚੱਲਣੀ ਹੈ, ਹਰ ਮੋੜ ਤੇ ਉਹਨਾਂ ਨੇ ਤੁਹਾਨੂੰ ਅੱਜ ਪੰਜਾਬ ਦੇ ਅੰਦਰ ਸਾਨੂੰ ਤੋੜਨ ਦੀ ਗੱਲਾਂ ਹੋ ਰਹੀਆਂ। ਅੱਜ ਲੰਗਰ ਦੇ ਲਾਗੇ ਡੇਰਾ ਫੱਲਾਂ ਵਾਲਿਆਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਦੀ ਧਰਤੀ ਤੇ ਉਹ ਕਰ ਰਿਹਾ। ਕੌਣ ਕਰ ਰਿਹਾ? ਉਹਨਾਂ ਤੋਂ ਕਰਵਾ ਰਹੇ ਨੇ, ਸਾਨੂੰ ਤੋੜਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 40 ਸ਼ਬਦ ਨੇ ਭਗਤ ਰਵਿਦਾਸ ਜੀ ਦੇ 16 ਰਾਗਾਂ ਵਿੱਚ ਬਾਣੀ। ਉਹਨਾਂ ਨੇ ਆਪਣੀ ਵੱਖਰੀ ਰਵਿਦਾਸ ਬਾਣੀ ਬਣਾ ਕੇ ਕਾਂਛੀ ਤੋਂ ਆਗਾਜ਼ ਸ਼ੁਰੂ ਕਰ ਦਿੱਤਾ, ਜੇ ਅਸੀਂ ਵੱਖਰੀ ਬਣਾ ਲਈ। ਜਿਹੜਾ ਕਾਂਛੀ ਤੋਂ ਆਗਾਜ਼ ਕੇਰਾ ਘੜੇਵੇਂ ਨੂੰ ਚੱਲਿਆ ਸੀ, ਉੱਥੇ ਪੈਦਾ ਹੋ ਕੇ ਉਹ 10ਵੇਂ ਪਾਤਸ਼ਾਹ ਦੇ ਗੁਰੂ ਦੇ ਨਾਲ ਦੇ ਅੰਦਰ ਚੱਲ ਕੇ 1600 ਘੜੇਵੇਂ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਇੱਕ ਖਾਸ ਜਲਾਬੇ ਵਿਗੜ ਵੱਜਿਆ। ਅਸੀਂ ਉਹ ਵਿਗੜ ਦੇ ਘਰ ਨਹੀਂ ਬਣੀਏ, ਉਹਦੇ ਉੱਤੇ ਪਹਿਰਾ ਦੇ ਗਏ, ਕਿਉਂਕਿ ਉਹਦਾ ਕੰਮ ਹੈ ਸਾਨੂੰ ਤੋੜਨਾ। ਪੰਜਾਬ ਦੇ ਅੰਦਰ ਵੱਖਰੇ ਗੁਰਦੁਆਰੇ ਸ਼ੁਰੂ ਕਰ ਦਿੱਤੇ, ਵੱਖਰੇ ਸਾਡੇ ਵਿੱਚ ਵੀ ਕਮਜ਼ੋਰੀਆਂ ਆ ਗਈਆਂ। ਜੇ ਭਗਤ ਰਵਿਦਾਸ ਜੀ ਦਾ ਜਨਮ ਆਇਆ ਤੇ ਉੱਥੇ ਜੱਟ ਨਹੀਂ ਜਾਂਦੇ, ਮਾਫ਼ ਕਰਨਾ, ਗੁਰੂ ਸਾਹਿਬ ਦੀ ਜੋਰੀ ਵਿੱਚ ਮੈਂ ਸ਼ਬਦ ਵਾਪਰਨਾ ਨਹੀਂ ਚਾਹੁੰਦਾ। ਜੇ 10ਵੇਂ ਪਾਤਸ਼ਾਹ ਆਉਂਦਾ ਤਾਂ ਜਿੰਦਵੀਰ ਨਹੀਂ ਜਾਂਦੇ, ਕਿਹਨੇ ਬਾਣੀਆਂ ਪਾਈਆਂ? ਸਾਨੂੰ ਇੱਕ ਪੰਗਰ ਵਿੱਚ ਬਹਿ ਕੇ ਲੰਗਰ ਛਕਣ ਦਾ ਹੁਕਮ ਹੈ, ਅਸੀਂ ਛਕਦੇ ਹਾਂ, ਇੱਕ ਸਰੋਵਰ 'ਚ ਜਾਂਦੇ ਹਾਂ, ਇੱਕ ਗੁਰੂ ਦੀ ਬਾਣੀ ਨਾਲ ਜੋੜਦੇ ਹਾਂ। ਫਿਰ ਜੇ ਭਗਤ ਰਵਿਦਾਸ ਜੀ ਦਾ ਗੁਰਪੁਰਬ ਪਿੰਡ 'ਚ ਮੰਨਦਾ ਹੋਵੇ ਤਾਂ ਜਾਂਦੇ ਕਿਉਂ ਨਹੀਂ? ਇਹ ਵਿਚਾਰਾ ਅਸੀਂ ਵੀ ਕਰਦੇ ਹਾਂ। ਹਾਂ, ਜੇ 10ਵੇਂ ਪਾਤਸ਼ਾਹ ਦਾ ਮੰਨਦਾ ਤਾਂ ਦਿਲ ਵੀਰਾਂ ਨੂੰ ਜਾਣਾ ਬਣਦਾ, ਕਿਵਾਰੇ ਦੇ ਜੱਟਾਂ ਗੱਲਿਆਂ ਦਾ ਨਹੀਂ। ਗੁਰੂ ਦੀ ਬਾਣੀ ਨਾਲ ਜਿਹੜਾ ਗੁਰੂ ਨਾਲ ਜੁੜਿਆ, ਅਸੀਂ ਉਹਦੇ ਨਾਲ ਜੁੜਨਾ, ਕਿਉਂਕਿ ਵਿਪਰ ਨੇ ਆਪਣੇ ਚਾਰ ਚੱਲਣੇ। ਜਦੋਂ 1995 ਦੇ ਵਿੱਚ ਵਿਸ਼ਵ ਸਿੱਖ ਸੰਮੇਲਨ ਹੋ ਰਿਹਾ ਸੀ, ਕੌਮ ਨੇ ਬੜੇ ਅਹਿਮ ਫੈਸਲੇ ਲੈਣੇ ਸੀ, ਕਿਉਂਕਿ 90% ਅਸੀਂ ਸਾਨੂੰ ਦਬਾਇਆ, 5% ਮੀਡੀਆ ਫੈਸਲੇ ਉਹਨਾਂ ਦੇ ਕੋਲ ਆ, ਔਰ 5% ਨੇ ਸਾਨੂੰ 90% ਨੂੰ ਦੱਬ ਲਿਆ। ਉਹਨਾਂ ਨੂੰ ਪਤਾ ਜਾ ਕੇ ਉੱਠਣਗੇ ਕਿ ਇੱਕ ਬੇਗਮਪੁਰਾ ਉਸ ਖਾਲਸੇ ਦੇ ਰਾਜ ਦੀ ਪ੍ਰਾਪਤੀ ਕਰਨਗੇ ਇਹ ਲੋਕ। ਕੀ ਹੋਇਆ 1995 ਜਦੋਂ ਵਿਸ਼ਵ ਸਿੱਖ ਸੰਮੇਲਨ ਚੱਲ ਰਿਹਾ ਸੀ, 2 ਦਿਨ ਲਗਾਤਾਰ ਹਿੰਦੁਸਤਾਨ ਦੇ ਮੀਡੀਆ ਨੇ ਕਵਰ ਕੀਤਾ ਕਿ ਅਕਾਲ ਤਖ਼ਤ ਅੰਮ੍ਰਿਤਸਰ ਦੀ ਧਰਤੀ ਤੇ ਖਾਲਸਾ ਨੂੰ ਪਗਾਰ ਦੇ ਰਿਹਾ। ਪਰ ਜਿਸ ਦਿਨ 3ਵੇਂ ਦਿਨ ਉਹ ਅਹਿਮ ਫੈਸਲੇ ਹੋਏ ਸੀ ਖਾਲਸਾ ਜੀ, ਵਿਪਰ ਨੇ ਆਪਣੀ ਚਾਲ ਚੱਲ ਦਿੱਤੀ।
ਸਾਨੂੰ ਕਿਸੇ ਨੂੰ ਯਾਦ ਨਹੀਂ ਹੋਣਾ। ਔਰ ਦੋ ਦਿਨ ਸਾਨੂੰ ਲਗਾਤਾਰ ਕਵਰ ਕੀਤਾ, ਤੀਜੇ ਦਿਨ ਪੇਪਰ ਨੇ ਚਾਹ ਕਰ ਦਿੱਤੀ, ਖਬਰ ਫੈਲਾ ਦਿੱਤੀ। ਉਹ ਤੀਜੇ ਦਿਨ ਉਹ ਗਣੇਸ਼ ਦੁੱਧ ਪੀਂਦਾ ਰਿਹਾ, ਨਾ ਉਹ ਪਹਿਲਾਂ ਕਦੇ ਗਣੇਸ਼ ਦੇ ਦੁੱਧ ਪੀਤਾ ਤੇ ਨਾ ਅੱਜ ਤੱਕ ਪੀਤਾ। ਮੀਡੀਆ ਦੇ ਵਿੱਚ ਚਾਹ ਚੱਲ ਗਈ ਗਣੇਸ਼ੀ ਦੁੱਧ ਪੀਣ ਦੇ, ਸਾਰਾ ਮੀਡੀਆ ਦਰਬਾਰ ਸਾਹਿਬ ਉਠਾ ਕੇ ਸਾਨੂੰ ਪੱਥਰ ਪੂਜ ਦੇ ਵੱਲ ਧਿਆਨ ਤੇ ਲਾ ਦਿੱਤਾ। ਫਿਰ ਸਮਾਂ ਆਇਆ ਜਦ ਖਾਲਸੇ ਨੇ ਆਪਣੇ ਗੁਰੂ ਦੇ 400 ਸਾਲ ਦਾ ਸਥਾਪਨਾ ਦ੍ਰਿਸ਼ ਨੂੰ ਦਰਬਾਰ ਸਾਹਿਬ ਮਨਾਉਣਾ ਸੀ ਨਾ, ਸੰਗਤਾਂ ਖੜੀਆਂ ਉਸ ਦਿਨ ਦੀ ਵੇਟ ਕਰਦੀਆਂ ਕਿ ਅੱਜ ਗੁਰੂ ਦਾ ਗੱਡੀ ਹੈ, ਉਸ ਨੂੰ ਅਸੀਂ ਅੱਜ ਗੁਰੂ ਸਾਹਿਬ ਦਾ ਹੋਰ ਬਣਾਉਣਾ ਸੁਣਨਾ ਹੈ। ਸੰਗਤਾਂ ਦਾ ਧਿਆਨ ਸੀ ਪਰ ਪੇਪਰ ਜਾ ਫਿਰ ਚੱਲ ਗਿਆ। ਰਾਤ ਨੂੰ 12 ਵਜੇ ਫੋਨ ਚਲੇ ਗਏ ਕਿ ਜਿਹਨਾਂ ਭੈਣਾਂ ਨੇ ਆਪਣੇ ਭਰਾਵਾਂ ਦੀ ਰੱਖੜੀਆਂ ਬੰਨੀਆਂ ਉਹ ਫੋਨ ਕਰਕੇ ਬੁਲਾਵੇ, ਹੁਣ ਭੈਣਾਂ ਦੇ ਵੀਰ ਮਰ ਜਾਣਗੇ। ਸਾਰੀਆਂ ਭੈਣਾਂ ਦੇ ਭਰਾਵਾਂ ਦਾ ਧਿਆਨ ਉਸ ਪੇਪਰ ਵੱਲ ਚਲਾ ਗਿਆ। ਅਸੀਂ ਭੁੱਲ ਗਏ ਕਿ ਦਰਬਾਰ ਸਾਹਿਬ ਦੇ ਅੰਦਰ ਸਾਡੇ ਗੁਰੂ ਦਾ ਅੱਜ ਹੁਕਮਨਾਮਾ ਵੀ ਆਉਣਾ ਸੀ। ਇਹ ਨਿੱਕੀਆਂ ਨਿੱਕੀਆਂ ਗੱਲਾਂ ਸਾਨੂੰ ਧਿਆਨ ਦੇਣਾ ਮੰਗਦੀਆਂ। ਅਸੀਂ ਗੁਰੂ ਤੋਂ ਟੁੱਟ ਗਏ, ਰੱਖੜੀਆਂ ਤੋੜਦੇ ਰਹੇ, ਗੁਰੂ ਤੋਂ ਤੋੜ ਦਿੱਤਾ ਉਹਨੇ ਸਾਨੂੰ। ਸੋ ਆਓ ਮੈਂ ਪੋਟਰ ਸਮਾਣਾ ਲੈਂਦਾ ਹੋਇਆ ਇੰਨੀ ਗੱਲ ਕਰਾਂ, ਅਸੀਂ ਛੋਟਾ ਜਿਹਾ ਯਤਨ ਕਰਦੇ ਹਾਂ ਵਾਰਡ ਸਿੱਖ ਫੈਡਰੇਸ਼ਨ ਵੱਲੋਂ, ਤਾਂ ਕਿ ਗੁਰਮਤ ਦੀਆਂ ਸੀਡੀਆਂ ਥੱਲੇ ਸਟਾਲ ਲਾਇਆ, ਸਰਬਜੀਤ ਸਿੰਘ ਘੁੰਦੇ ਦੀਆਂ, ਪ੍ਰੋਫੈਸਰ ਦਰਸ਼ਨ ਸਿੰਘ ਦੀ, ਅਮਰੀਕ ਸਿੰਘ ਚੰਡੀਗੜ੍ਹ, ਹੋਰ ਸਾਰੇ ਕਥਾਕਾਰਾਂ ਦੀਆਂ ਫ੍ਰੀ ਸੀਡੀ ਤੁਸੀਂ ਲੈ ਕੇ ਜਾਓ, ਗੁਰਬਾਣੀ ਗੁਰੂ ਨਾਲ ਜੁੜੋ, ਤਾਂ ਕਿ ਸਾਡੇ ਅੰਦਰੋਂ ਜੋ ਇਹ ਦਵੇਸ਼ ਅਨੇਕਤਾ ਪਾ ਰਹੀ ਆ ਉਹ ਤੋਂ ਅਸੀਂ ਬਚੀਏ, ਬਚਾ ਕਰੀਏ। ਜੋ ਕੋਈ ਲੋਕ ਦਿੱਲੀ ਦਰਬਾਰ ਦੀ ਦਾਤੀ ਦੇ ਦਸਤੇ ਬਣੇ ਆ ਉਹਨਾਂ ਦੀ ਪਹਿਚਾਣ ਕਰੀਏ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਏਕਾ ਬਾਣੀ ਇੱਕ ਗੁਰੂ ਦੇ ਨਾਲ ਜੁੜੀਏ। ਇੰਨੀਆਂ ਬੇਨਤੀਆਂ ਕਹਿੰਦਾ ਹੋਇਆ ਕਿ ਮਾਤਾ ਕਾਚ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।